तेरी उन्होंने गारंटी थोड़ी नहीं, मैंने कहा सारी गारंटी मांग रहे। मैं कहा चल, मैं कहा हाँ जी, कहना भाई जा हो गया। उस्ताद तारक आंदा नहीं चौधरी कहता गारंटी दे, मोटरसाइकिल तो ले रहे थे नवा। अच्छा और खाते मैं भी दे दो, कोई रोड़ा ही नहीं मेरे लिए मोटर ले ला कोई चक्कर नहीं दसी जाता उत्थे पी कट्टी जिन्नी इन्हें मैं गया 2 बारी ला रहे को रक्षा साढ़े को बैरन टुट गया। चाचा वाली गड्डी का आंदा सिटी का सिटी दे, हाँ सिटी दे शादी 11 बजे उस बंदे ने बैरन को आ पैसे खैर जी कहता जिन्हें भी पाना जी पैसे लेने ही लेने जी, मगर सानू उन्हें एक एडवांटेज होया ਅਸੀਂ जिस काम पर गए सी ना वो ਅਸੀਂ करके हट नहीं रहे सी। ਅਸੀਂ गए सी ABS चालू कराने का डाले सेंसर भी लाता, डिस्कां भी नवीं पातियां, मगर से वो चालू ना होया ABS। ਅਸੀਂ कि भी टाइम बाबा हो गया अपना भैन लगे हो ABS बगैर कड़ा चलती नहीं करती, तुम पता चाचे का मूड ही है। मैं कहना यार अपना भैन नहीं जानी चाहिए जो अभी नहर रोड से चढ़े ना कनाल रोड से यार इलेक्ट्रॉनिक की दुकान लगियां ने किहड़ा रोड आओ सीधा फीस सेंटर हाँ नहीं ਅਸੀਂ गए ना चाह चू कही ने पहले खाने का पूछा, मैं नहीं तू ना इन्हें कर सानू ना अब बैरंग ही पा दे, वो बैरंग पाँदा खराब नहीं ਇਹਦਾ ਕੋਈ ਰੌਲਾ नहीं है। वो खैर नहीं इन्हें मुंडा गलिया आप खुलाई मुंडा गलिया बैरंग पै के आ गया जनाब 500 करा दिए तो लिया साढ़े को 2500 का बैरंग से उस 2500 रुपया हो लिया ते नाल स्कैनर मार के ABS भी चलता वो ਅਸੀਂ ਉਹ ਕੰਮ ਛੱਡ ਕੇ ਆ ਰਹੇ ਸੀ। ਫਿਰ ਇਹ ਮੇਰਾ ਵਾਕਫ ਇਹ ਵੀ ਹੈਗਾ ਕਿ ਇਹਦਾ ਭਰਾ ਜਿਹੜਾ ਨਾ ਉਹ ਕੀ ਨਾਮ ਦਾ ਵੀਰ ਦਾ ਮੁਨਸ਼ੀ ਹੈ ਇਹਦਾ ਬਟਾਲਾ ਉਹ ਡਰਾਈਵਰਾਂ ਨਾਲ ਵੀ ਮੇਰਾ ਨਾਲ ਵਾਸ ਹੈ। ਨੀਅਤ वाला मैं 1-2 ਵਾਰੀ ਡਾਲਰ ਲੈ ਤੇ ਗਿਆ। हाँ कारीगर तो है $1 ਲੈ ਗਿਆ ਹੁੰਦਾ ਜੀ 17 ਦਾ ਆ ਕੇ ਜੀ ਰੇਸ ਨਹੀਂ ਫੜਦੀ। ਖਾਨ ਨੇ 15-20 ਮਿੰਟ ਤੇ ਸੈੱਟ ਕਰ ਦਿਓ ਮਾਰੀ। हाँ देख रागी ਉਹ ਵੀ ਜੇਦਾ ਸਾਹਿਬ ਉਹ ਹਿਲ ਗਿਆ, ਮੈਂ ਕਿਹਾ ਚੜਨ ਨਾ ਦੇਵੀਂ ਫਰੀ ਨਹੀਂ ਪਹਿਲੇ ਪੈਸੇ मैं ਪਾ। भी कहता हूँ मेरी चढ़ा ਹਾਂ टेंशन ना ले ਮੈਂ ਕਿਹਾ ਬਿਨਾਂ ਪੈਸਿਆਂ ਤੋਂ ਤੇ ਉਧਾਰ ਤੇ ਕਰਨੀ ਹੀ ਨਹੀਂ। ਮੈਂ ਕਿਹਾ ਉਸਤਾਦ ਜੀ ਉਹ ਫਲੈਰੀ ਮਾਰੀ ਜਾ ਰਿਹਾ ਨਾ ਇੰਨੀ ਉਹ ਤੋਂ ਮੈਨੂੰ ਗੱਲ ਸੁਣਾ ਰਿਹਾ ਸੀ। ਅੱਛਾ ਮੇਰੇ ਸਮਝ ਨਹੀਂ ਆ ਰਿਹਾ ਸੀ ਬੰਦਾ ਕਿਹੜਾ ਟੈਕਨੀਸ਼ੀਅਨ ਜੁੜਿਆ ਆ ਗਿਆ ਵੀ ਆਹ ਅੱਛਾ ਖੈਰ ਉਹ ਹੁਣ ਤੇਰੀ ਸਟੋਰੀ ਦੀ ਸਮਝ ਆ ਗਈ ਹੈ। ਜਦੋਂ ਤੇਰਾ ਦਿਲ ਕਰੇ ਜਿੰਨਾ ਦਾ ਮਰਜ਼ੀ ਸਮਾਨ ਗਵਾ ਲਈ ਤੈਨੂੰ ਨਹੀਂ ਪੁੱਛੇਗਾ ਇਹ ਗੱਲ। ਆਪਣੀ ਮਾਲਕ ਗੱਡੀ ਦੇਗਾ ਤੇ ਫਿਰ ਯਾਰ ਗੱਲ ਕਰ ਰਹੇ ਹਾਂ ਤੈਨੂੰ ਉਹਨੇ ਅੱਗੇ ਨਾਲ ਵੀ ਜ਼ਿਆਦਾ ਇੱਜ਼ਤ ਦੇ ਇਹ ਉਹ ਪਿੰਡ ਜਾਂਦਾ ਪੀਰਾਂ ਦਾ ਫੋਨ ਕਰਾਉਂਦਾ ਪਤਾ ਨਹੀਂ ਚੌਧਰੀ ਮੰਨਦਾ ਨਾ ਮੰਨਦਾ। ਮੈਂ ਅੰਦਰ ਗਿਆ ਉਹਨੇ ਕਿਹਾ ਜਾ ਤੂੰ ਹੋ ਗਿਆ ਤੇਰਾ ਮੈਨੂੰ ਕਹਿੰਦੇ ਹੋ ਗਿਆ ਤੇਰਾ ਵੀਰ ਮੁਕਤਸਰ ਨੂੰ ਸਰਮ ਮਾਰ ਗਿਆ। ਮੈਂ ਕਿਹਾ ਯਾਰ ਇੱਕ ਬੰਦੇ ਨੇ ਸਾਡਾ 11 ਵਜੇ ਮੈਂ ਕੰਮ ਕਰਕੇ ਅਸੀਂ ਕਿਵੇਂ ਬੋਲ ਗਈ ਹੈ ਜਿਹਦਾ ਸਿੱਧਾ ਬੈਂਕ ਦਾ ਨਹੀਂ ਆ ਸਕਦੇ ਸੀ ਲੋਕਾਂ ਤੋਂ ਸਹੀ ਗੱਲ ਚੱਲਣਾ ਹੀ ਨਹੀਂ ਸੀਗਾ। और हार रोड तो मार है हार रोड तो ये रोड का एडा खास सफर नहीं ये होता ना ज्यादा सफर फिर असं रुल गए ਨੀਅਤ ਵਾਲਾ ਬੰਦਾ ਹੈ ਭਾਈ। ਉਹਦਾ ਮੈਂ ਬੜੀ ਪੀ ਕੱਟੀ ਭਾਈ। ਉਹ ਨੀਅਤ ਵਾਲਾ ਹੈ ਉਹ ਇਹਦਾ ਕੰਮ ਨਹੀਂ ਸੀਗਾ ਜਿਹੜਾ ਇਹਨੇ ਕਰਤਾ। ਹਾਂ ਮਤਲਬ ਉਹ ਜਿਹੜਾ ਬਾਹਰ ਕਿਤਨਾ ਉਹ ਇਹਦਾ ਕੰਮ ਸੀਗਾ ਮਗਰ ਉਹ ਜਿੰਨਾ ਲਾਉਣੀ ਨੇ ਸਾਨੂੰ ਸਾਰੇ ਲਾਈ ਰੱਖਿਆ ਡਿਸਕਾਂ ਲਿਆਓ सेंसर ले आओ
ਉਹ ਅਸੀਂ ਇਸਕਾ ਤਾਂ ਖੈਰ ਪਾ ਲਈਏ ਜੀ ਸੈਂਸਰ ਅਸੀਂ ਵਾਪਸ ਕਰ ਦਾਂਗੇ ਜਦੋਂ ਚੱਲਦੀ ਨਹੀਂ ਰਿਹਾ ਹੈ ਤੁਸੀਂ ਰੋੜਵਾ